ਚਿੱਟੀ ਪਲੇਟ ਦੇ ਉੱਤੇ ਕੋਈ ਨਹੀਂ ਚੱਲੇਗਾ, ਉਹ ਪੋਲਿਸੀ ਦੇ ਵਿੱਚ ਲਿਖਿਆ ਜਾਏਗਾ। ਅਤੇ ਜਿਹੜੀ ਵਾਈਟ ਪਲੇਟ ਬਾਈਕ ਹੈ ਚਾਹੇ ਗੱਡੀ ਹੈ ਚਾਹੇ ਅੱਡਿਆਂ ਤੋਂ ਚੱਲ ਰਹੀ ਹੈ, ਉਹ ਬਿਲਕੁਲ ਬੰਦ ਹੋ ਜਾਏਗੀ। ਬਲਾਬਲਾ ਕੰਪਨੀ ਬੰਦ ਹੋਏਗੀ, ਬਲਾਬਲਾ ਐਪ ਨੇ ਸਾਡਾ ਕੰਮ ਖਤਮ ਕਰ ਦਿੱਤਾ ਜੀ। ਇਲੀਗਲ ਹੈ ਜੀ, ਉਹਦੇ ਕੋਲ ਭਾਰਤ ਸਰਕਾਰ ਕੋਲ ਕਿਸੇ ਤੋਂ ਵੀ ਲਾਇਸੈਂਸ ਨਹੀਂ ਲਿਆ, ਬਾਹਰਲੀ ਕੰਪਨੀ ਹੈ, ਨਾ ਕੋਈ GST ਦਿੰਦੀ ਹੈ, ਨਾ ਸਰਵਿਸ ਟੈਕਸ ਦਿੰਦੀ ਹੈ, ਨਾ ਸਟੇਟ ਤੋਂ ਲਾਇਸੈਂਸ ਲਿਆ ਕਿਸੇ ਤੋਂ। ਚੰਡੀਗੜ੍ਹ ਦੀ ਪਾਲਿਸੀ ਬਣੀ ਹੈ ਕਿ ਚੰਡੀਗੜ੍ਹ ਦੀ ਬਾਈਕ ਹੋਣੀ ਚਾਹੀਦੀ ਹੈ, ਚਾਹੇ ਉਹ ਨਵੀਂ ਬਾਈਕ ਹੋਵੇ ਚਾਹੇ ਉਹ 7 ਸਾਲ ਪੁਰਾਣੀ ਹੋਵੇ। ਮੈਂ ਤੁਹਾਨੂੰ ਸਬੂਤ ਵੀ ਦੇ ਰਿਹਾ, TN ਇਹ ਨੰਬਰ ਦੀਆਂ ਚਿੱਟੀ ਪਲੇਟ ਦੀਆਂ ਬਾਈਕਾਂ ਚੱਲ ਰਹੀਆਂ ਨੇ ਚੰਡੀਗੜ੍ਹ 'ਚ, ਇਹਨਾਂ 'ਤੇ ਕੋਈ ਵੀ ਕਾਰਵਾਈ ਨਹੀਂ ਹੋ ਰਹੀ। 1200-1300 ਕਿਲੋਮੀਟਰ ਤਾਂ ਆਟੋ ਵੀ ਚੱਲ ਰਿਹਾ, ਗੱਡੀ ਵੀ ਚੱਲ ਰਹੀ ਹੈ ਅਤੇ ਬਾਈਕ ਵੀ ਚੱਲ ਰਹੀ ਹੈ, ਕਾਰਾਂ ਵੀ ਇਹਦੇ 'ਚ ਜੀ। ਉਹਨਾਂ ਕੰਪਨੀਆਂ 'ਚ ਜਿਨ੍ਹਾਂ ਨੂੰ ਲਾਇਸੈਂਸ ਦਿੱਤਾ ਹੋਇਆ, ਓਲਾ, ਉਬਰ, ਇਨ ਡਰਾਈਵਰ, ਸਰਕਾਰ ਨੇ ਭਾਰਤ ਸਰਕਾਰ ਨੂੰ ਕਹਿੰਦੇ ਹਾਂ, ਅਸੀਂ ਬੇਨਤੀ ਕਰਦੇ ਹਾਂ ਕਿ ਜੀ ਇਹ ਇਲੀਗਲ ਕੰਮ ਹੋ ਰਿਹਾ 1980 ਮੋਟਰ ਵਹੀਕਲ ਐਕਟ ਦੇ ਆਧਾਰ 'ਤੇ, ਜਿਹੜਾ ਸੰਵਿਧਾਨ ਦੇ ਵਿੱਚ ਕਾਨੂੰਨ ਬਣਿਆ ਹੋਇਆ ਹੈ, ਉਹਦੇ ਆਧਾਰ ਨਿੱਜੀ ਵਾਹਨ ਨੂੰ ਕਮਰਸ਼ਲ ਯੂਜ਼ ਨਹੀਂ ਕਰ ਸਕਦੇ। ਅਗਰ ਚੰਡੀਗੜ੍ਹ ਦੇ ਵਿੱਚ ਟ੍ਰਾਈ ਸਿਟੀ ਦੇ ਵਿੱਚ ਕੋਈ ਅਗਰ ਅੱਜ ਸਫ਼ਰ ਕਰ ਰਿਹਾ ਪਬਲਿਕ ਟਰਾਂਸਪੋਰਟ ਤੋਂ, ਤਾਂ ਉਹਨਾਂ ਲਈ ਇਹ ਖ਼ਬਰ ਬੇਹੱਦ ਜ਼ਿਆਦਾ ਖਾਸ ਹੈਗੀ ਹੈ, ਕਿਉਂਕਿ ਚੰਡੀਗੜ੍ਹ ਦੇ ਵਿੱਚ ਤਮਾਮ ਆਟੋ, ਤਮਾਮ ਟੈਕਸੀਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਵੱਲੋਂ ਹੜਤਾਲ ਕਰ ਦਿੱਤੀ ਗਈ ਹੈ, ਚੱਕਾ ਜਾਮ ਅੱਜ ਰਹੇਗਾ। ਤਸਵੀਰਾਂ ਇੱਕ ਵਾਰ ਚੰਡੀਗੜ੍ਹ ਸੈਕਟਰ 17 ਦੇ ਵਿੱਚ ਜਿਹੜਾ ਇਹ ਪ੍ਰਦਰਸ਼ਨ ਚੱਲ ਰਿਹਾ ਉਹਦੀਆਂ ਦਿਖਾ ਦਿੰਦੇ ਹਾਂ, ਕਿਉਂਕਿ ਸੈਕਟਰ 17 ਦੇ ਵਿੱਚੋਂ ਇੱਥੋਂ ਪ੍ਰਦਰਸ਼ਨ ਸ਼ੁਰੂ ਕਰਕੇ ਅਤੇ ਗਵਰਨਰ ਹਾਊਸ ਦਾ ਘਿਰਾਵ ਕੀਤਾ ਜਾਣਾ, ਕਾਰਨ ਇਸ ਸਟ੍ਰਾਈਕ ਦਾ ਇਹ ਦੱਸਿਆ ਜਾ ਰਿਹਾ, ਕਿਉਂਕਿ ਇਲੀਗਲ ਤਰੀਕੇ ਨਾਲ ਬਹੁਤ ਸਾਰੇ ਵਾਹਨ ਜਿਹੜੇ ਹੈਗੇ ਇੱਥੇ ਚਲਾਏ ਜਾ ਰਹੇ ਨੇ, ਤਾਂ ਉਹਦੇ ਵਿਰੋਧ ਦੇ ਵਿੱਚ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਸਾਡੇ ਨਾਲ ਇੱਥੇ ਪ੍ਰਧਾਨ ਨੇ ਟ੍ਰਾਈ ਸਿਟੀ ਟੈਕਸੀ ਯੂਨੀਅਨ ਦੇ, ਇਹਨਾਂ ਗੱਲਬਾਤ ਕਰਦੇ। ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਅਮਨਦੀਪ ਸਿੰਘ ਹੈ ਜੀ। ਅਮਨਦੀਪ ਜੀ, ਕੀ ਕਾਰਨ ਪਹਿਲਾਂ ਤਾਂ ਇਹ ਹੜਤਾਲ ਤੁਸੀਂ ਕੀਤੀ ਹੈ, ਗਵਰਨਰ ਹਾਊਸ ਦਾ ਘਿਰਾਵ ਕਦੋਂ ਕਰ ਰਹੇ ਹੋ ਤੁਸੀਂ, ਕਾਰਨ ਕੀ? ਸਰ ਦੇਖੀ ਸਾਡੀ, ਪਹਿਲੇ ਤਾਂ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਚੌਥਾ ਦੇਸ਼ ਦਾ ਸਤਾਪ ਹੋ ਅਤੇ ਸਾਡੀ ਗਰੀਬਾਂ ਦੀ, ਡਰਾਈਵਰਾਂ ਦੀ ਆਵਾਜ਼ ਚੱਕਣ ਲਈ ਤੁਸੀਂ ਇੱਥੇ ਪਹੁੰਚੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। PTC ਵੱਲੋਂ, PTC ਨੂੰ ਵੀ ਬਹੁਤ ਬਹੁਤ ਧੰਨਵਾਦ, ਸਾਡੀ ਚੰਡੀਗੜ੍ਹ ਡਰਾਈਵਰ ਯੂਨੀਅਨ ਨੂੰ ਔਰ ਕੈਬ ਆਟੋ ਸੰਯੁਕਤ ਮੋਰਚੇ ਕੰਨੀ ਹੋਈ ਜੀ, ਅਤੇ ਸਾਡਾ ਜਿਹੜਾ ਪ੍ਰੋਟੈਸਟ ਹੈ ਸੀ ਪਹਿਲਾਂ ਵੀ YPS ਚੌਂਕ ਤੋਂ ਵੀ ਘਰਾਓ ਕਰ ਚੁੱਕੇ ਹਾਂ ਜੀ, ਸਾਡੇ ਪੁਰਾਣੇ ਸੀਨੀਅਰ ਕੋਈ ਆਗੂ ਸੀ ਉਹਨਾਂ ਨੇ ਵੀ ਇਹ ਘਰਾਓ ਕੀਤਾ, ਸਾਰੀ ਯੂਨੀਅਨ ਨੇ ਰਲ ਕੇ ਕੀਤਾ, ਜਦੋਂ ਮੈਂ ਟੈਕਸੀ ਲਾਈਨ 'ਚ ਨਹੀਂ ਸੀਗਾ। ਉਸ ਤੋਂ ਬਾਅਦ ਅਸੀਂ 2 ਸਾਲਾਂ ਤੋਂ ਲੜਾਈ ਲੜ ਰਹੇ ਜਿਹ 'ਚ ਮੈਂ 10 ਦਿਨ ਦੀ ਭੁੱਖ ਹੜਤਾਲ ਵੀ ਕੀਤੀ ਹੈ 25 ਸੈਕਟਰ, ਉਹਦੇ 'ਚ ਵੀ ਸਾਨੂੰ ਇਹ ਕਿਹਾ ਜੀ ਤੁਹਾਡਾ ਰੇਟ ਤੈਅ ਹੋ ਜਾਏਗਾ, ਐਗਰੀਗੇਟਰ ਲਾਇਸੈਂਸ ਨਹੀਂ ਦੇਵਾਂਗੇ, ਨਵੇਂ ਲਾਇਸੈਂਸ ਦੇ ਨਵੇਂ ਕਾਨੂੰਨ ਦੇ ਹਿਸਾਬ ਨਾਲ ਦੇਵਾਂਗੇ। ਉਸ ਤੋਂ ਬਾਅਦ ਅਸੀਂ ਫਿਰ ਦੁਬਾਰਾ ਸਟ੍ਰਾਈਕਾਂ ਕੀਤੀਆਂ ਜਿਹ 'ਚ, ਮਤਲਬ ਤੁਸੀਂ ਲਗਾ ਲਓ ਅਨੇਕਾਂ ਹੀ ਹੋ ਚੁੱਕੀਆਂ, ਜਿਸ ਤੋਂ ਮੈਂ ਦੁਬਾਰਾ ਰੇਲਵੇ ਸਟੇਸ਼ਨ ਭੁੱਖ ਹੜਤਾਲ 'ਤੇ ਬੈਠਾ, ਉਹਦੇ 'ਚ ਵੀ ਸਾਨੂੰ ਦਿਲਾਸਾ ਦੇ ਕੇ ਠਾਇਆ ਗਿਆ। ਅਤੇ ਹੁਣ ਸਾਡੇ ਨਾਲ ਜੀ 4 ਤਰੀਕ ਨੂੰ ਅਸੀਂ, ਪਹਿਲਾਂ 23 ਤਰੀਕ ਪਿਛਲੇ ਤੋਂ ਪਿਛਲੇ ਮਹੀਨੇ ਕੀਤੀ, ਫਿਰ 4 ਤਰੀਕ ਨੂੰ ਕੀਤੀ ਇਸੇ ਮਹੀਨੇ, ਉਹ 'ਚ ਸਾਨੂੰ ਇਹ ਦਿਲਾਸਾ ਦਿੱਤਾ ਗਿਆ ਕਿ ਪ੍ਰਧੂਮਨ ਜੀ ਜੁਆਇੰਟ ਸੈਕਟਰੀ ਨੇ ਜੀ ਐਸਟੇਟ ਡਿਪਾਰਟਮੈਂਟ ਦੇ ਵੱਲੋਂ, ਉਹਨਾਂ ਨੇ ਸਾਨੂੰ ਕਿਹਾ ਕਿ ਥੋੜ੍ਹਾ ਰੇਟ 'ਤੇ ਪੋਲਿਸੀ ਤੈਅ ਕੀਤੀ ਜਾਏਗੀ, ਚਿੱਟੀ ਪਲੇਟ ਉੱਤੇ ਕੋਈ ਨਹੀਂ ਚੱਲੇਗਾ, ਉਹ ਪੋਲਿਸੀ ਦੇ ਵਿੱਚ ਲਿਖਿਆ ਜਾਏਗਾ। ਅਤੇ ਜਿਹੜੀ ਵਾਈਟ ਪਲੇਟ ਬਾਈਕ ਹੈ ਚਾਹੇ ਗੱਡੀ ਹੈ ਚਾਹੇ ਅੱਡਿਆਂ ਤੋਂ ਚੱਲ ਰਹੀ ਹੈ, ਉਹ ਬਿਲਕੁਲ ਬੰਦ ਹੋ ਜਾਏਗੀ। ਬਲਾਬਲਾ ਕੰਪਨੀ ਬੰਦ ਹੋਏਗੀ, ਬਲਾਬਲਾ ਐਪ ਨੇ ਸਾਡਾ ਕੰਮ ਖਤਮ ਕਰ ਦਿੱਤਾ ਜੀ। ਇਲੀਗਲ ਹੈ ਜੀ, ਉਹਦੇ ਕੋਲ ਭਾਰਤ ਸਰਕਾਰ ਕੋਲ ਕਿਸੇ ਤੋਂ ਵੀ ਲਾਇਸੈਂਸ ਨਹੀਂ ਲਿਆ, ਬਾਹਰਲੀ ਕੰਪਨੀ ਹੈ, ਨਾ ਕੋਈ GST ਦਿੰਦੀ ਹੈ, ਨਾ ਸਰਵਿਸ ਟੈਕਸ ਦਿੰਦੀ ਹੈ, ਨਾ ਸਟੇਟ ਤੋਂ ਲਾਇਸੈਂਸ ਲਿਆ ਕਿਸੇ ਤੋਂ। ਜਿਨ੍ਹਾਂ ਕੰਪਨੀਆਂ ਨੇ ਲਾਇਸੈਂਸ ਲਿਆ ਜੀ, ਉਹ ਇਲੀਗਲ ਚਲਾ ਰਹੀਆਂ ਨੇ ਬਾਈਕ ਟੈਕਸੀ, ਉਹ ਵਾਈਟ ਪਲੇਟ 'ਤੇ ਚੱਲ ਰਹੀਆਂ ਨੇ। ਉਹ ਚੰਡੀਗੜ੍ਹ ਦੀ ਪਾਲਿਸੀ ਬਣੀ ਹੈ ਕਿ ਚੰਡੀਗੜ੍ਹ ਦੀ ਬਾਈਕ ਹੋਣੀ ਚਾਹੀਦੀ ਹੈ, ਚਾਹੇ ਉਹ ਨਵੀਂ ਬਾਈਕ ਹੋਵੇ ਚਾਹੇ ਉਹ 7 ਸਾਲ ਪੁਰਾਣੀ ਹੋਵੇ, 7 ਸਾਲ ਪੁਰਾਣੀ ਤੋਂ ਬਾਅਦ ਨਹੀਂ ਲੱਗੇਗੀ। ਉਸ ਤੋਂ ਬਾਅਦ ਉਹਦੇ ਵਿੱਚ ਜੀ AP RJ, ਆਹ ਦੇਖੋ ਮੈਂ ਤੁਹਾਨੂੰ ਸਬੂਤ ਵੀ ਦੇ ਰਿਹਾ, TN ਇਹ ਨੰਬਰ ਦੀਆਂ ਚਿੱਟੀ ਪਲੇਟ ਦੀਆਂ ਬਾਈਕਾਂ ਚੱਲ ਰਹੀਆਂ ਨੇ ਚੰਡੀਗੜ੍ਹ 'ਚ, ਇਹਨਾਂ 'ਤੇ ਕੋਈ ਵੀ ਕਾਰਵਾਈ ਨਹੀਂ ਹੋ ਰਹੀ। UP ਨੰਬਰ ਦੀ ਲਖਨਊ ਤੋਂ 1200-1300 ਕਿਲੋਮੀਟਰ ਤਾਂ ਆਟੋ ਵੀ ਚੱਲ ਰਿਹਾ, ਗੱਡੀ ਵੀ ਚੱਲ ਰਹੀ ਹੈ ਅਤੇ ਬਾਈਕ ਵੀ ਚੱਲ ਰਹੀ ਹੈ, ਕਾਰਾਂ ਵੀ ਇਹਦੇ 'ਚ ਜੀ। ਉਹਨਾਂ ਕੰਪਨੀਆਂ 'ਚ ਜਿਨ੍ਹਾਂ ਨੂੰ ਲਾਇਸੈਂਸ ਦਿੱਤਾ ਹੋਇਆ, ਓਲਾ, ਉਬਰ, ਇਨ ਡਰਾਈਵਰ, ਸਰਕਾਰ ਨੇ
ਭਾਰਤ ਸਰਕਾਰ ਨੂੰ ਕਹਿੰਦੇ ਹਾਂ, ਅਸੀਂ ਬੇਨਤੀ ਕਰਦੇ ਹਾਂ ਕਿ ਜੀ ਇਹ ਇਲੀਗਲ ਕੰਮ ਹੋ ਰਿਹਾ 1980 ਮੋਟਰ ਵਹੀਕਲ ਐਕਟ ਦੇ ਆਧਾਰ ਤੇ ਜਿਹੜਾ ਸੰਵਿਧਾਨ ਦੇ ਵਿੱਚ ਕਾਨੂੰਨ ਬਣਿਆ ਹੋਇਆ ਹੈ ਉਹਦੇ ਆਧਾਰ ਨਿੱਜੀ ਵਾਹਨ ਨੂੰ ਕਮਰਸ਼ਲ ਯੂਜ਼ ਨਹੀਂ ਕਰ ਸਕਦੇ। ਜੇ ਕਰ ਸਕਦੇ ਹਾਂ ਤਾਂ ਸਾਨੂੰ ਦਿਖਾ ਦਿੱਤਾ ਜਾਵੇ ਅਤੇ ਉਹਦੇ 'ਤੇ ਫਿਰ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ। ਜਿਹੜੀ ਕਾਰਵਾਈ ਹੋ ਰਹੀ ਹੈ 4 ਤਰੀਕ ਦੀ ਸਟ੍ਰਾਈਕ ਤੋਂ ਬਾਅਦ, ਜਿਹੜੀਆਂ ਸਾਡੀਆਂ ਮੰਗਾਂ ਦਾ ਮੈਰੰਡਮ ਲਿਆ ਜਾਂਦਾ ਪ੍ਰਸ਼ਾਸਨ ਨੂੰ, ਹੋਮ ਸੈਕਟਰੀ ਸਾਹਿਬ ਨੂੰ, ਐਡਵਾਈਜ਼ਰ ਸਾਹਿਬ ਨੂੰ ਅਤੇ ਐਸਟੀ ਡਿਪਾਰਟਮੈਂਟ ਨੂੰ, ਸਟੇਟ ਸੈਕਟਰੀ ਨੂੰ ਜੀ, ਟਰਾਂਸਪੋਰਟ ਮਿਨਿਸਟਰਾਂ ਨੂੰ, ਚਾਹੇ ਉਹ ਦਿੱਲੀ ਦੇ ਸੀਐਮ ਹੈ, ਹਰਿਆਣਾ ਦੇ ਸੀਐਮ ਹੈ, ਪੰਜਾਬ ਦੇ ਸੀਐਮ ਹੈ ਅਤੇ ਗਵਰਨਰ ਸਾਹਿਬ ਨੂੰ ਮਿਲ ਕੇ ਵੀ ਆ ਚੁੱਕੇ ਹਾਂ ਜੀ। ਮੈਰੰਡਮ ਦੇ ਕੇ ਥੱਕ ਗਵਰਨਰ ਹਾਊਸ ਦਾ ਕਰਾਓ ਆ ਜੀ, 12:30 ਵਜੇ ਦਾ ਟਾਈਮ ਦਿੱਤਾ ਹੋਇਆ ਜੀ, ਉਸ ਤੋਂ ਬਾਅਦ ਅਸੀਂ ਕਰਾਓ ਕਰਾਂਗੇ ਜੀ। ਤੁਹਾਨੂੰ ਰੋਕਣ ਲਈ ਤਿਆਰੀਆਂ ਵੀ ਕੀਤੀਆਂ ਗਈਆਂ ਵਾਟਰ ਕੈਨਨ ਬੱਸ? ਦੇਖੋ ਜੀ, ਉਹਨਾਂ ਦੀ ਡਿਊਟੀ ਹੈ ਜੀ ਪੁਲਿਸ ਅਫਸਰ ਦੀ। ਅਸੀਂ ਦੇਖੋ ਪੜ੍ਹੇ ਲਿਖੇ ਨੌਜਵਾਨ ਹੈ, ਅਸੀਂ ਚੰਡੀਗੜ੍ਹ ਦੇ ਵਿੱਚ ਸਾਰੇ ਸਭਿਅਤਾ ਦੇ ਵਿੱਚ ਰਹਿੰਦੇ ਨੇ, ਕੋਈ ਅਸੀਂ ਲੋ ਤੋਂ ਬਾਹਰ ਨਹੀਂ ਜਾਂਦੇ, ਪਰ ਸਾਡੇ ਸਬਰ ਦੇ ਬੰਨ ਟੁੱਟ ਚੁੱਕੇ ਹੈ। ਅਸੀਂ ਭੁੱਖ ਹੜਤਾਲਾਂ ਕਰਕੇ ਦੇਖ ਲਈਆਂ ਜੀ, ਸਾਰੇ ਕੰਮ ਕਰਕੇ ਦੇਖ ਲਏ। 4 ਤਰੀਕ ਨੂੰ ਤੁਹਾਨੂੰ ਦੱਸਿਆ ਗਿਆ ਸੀ ਵੀ ਸ਼ੁੱਕਰਵਾਰ ਨੂੰ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ, ਉਸ ਤੋਂ ਬਾਅਦ ਤੁਹਾਡਾ ਵਾਈਟ ਪਲੇਟ ਦਾ ਵੀ ਨੋਟੀਫਿਕੇਸ਼ਨ ਜਾਰੀ ਕਰ। ਤੁਸੀਂ ਕਹਿ ਰਹੇ ਹੋ ਜੀ ਕੰਪਨੀਆਂ ਦੇ ਖਿਲਾਫ ਕਾਰਵਾਈ ਕੀ ਹੋਈ? ਕੋਈ ਨੋਟਿਸ ਦਿੱਤਾ ਅਖਬਾਰ 'ਚ? ਐਸਟੀ ਡਿਪਾਰਟਮੈਂਟ ਨੇ, ਪੰਜਾਬ ਚੰਡੀਗੜ੍ਹ ਦੇ, ਪੰਜਾਬ ਨੇ, ਹਰਿਆਣੇ ਨੇ, ਕਿਸੇ ਨੇ ਨੋਟੀਫਿਕੇਸ਼ਨ ਦਿੱਤਾ? ਕੋਈ ਨਹੀਂ ਦਿੱਤਾ। ਅਸੀਂ ਸਾਨੂੰ ਕਹਿੰਦੇ ਨੋਟੀਫਿਕੇਸ਼ਨ ਲਿਆ ਦਿਓ, ਜਿਹੜਾ ਦਿੱਲੀ ਸਰਕਾਰ ਨੇ, ਦੇਸ਼ ਦੀ ਰਾਜਧਾਨੀ ਦੇ ਵਿੱਚ ਬਾਈਕ ਟੈਕਸੀ ਸੁਪਰੀਮ ਕੋਰਟ ਕੋਲ ਨਹੀਂ, ਉਹ ਬੈਨ ਹੈ, ਅਤੇ ਇੱਥੇ ਕਿਉਂ ਚੱਲ ਰਹੀ ਹੈ? ਜੇ ਚੱਲ ਰਹੀ ਹੈ ਤਾਂ ਉਹ 'ਤੇ ਇਲੀਗਲ ਐਕਸ਼ਨ ਲਓ, ਠੀਕ ਹੈ ਜੀ। ਸਾਰੀਆਂ ਕੰਪਨੀਆਂ 'ਤੇ ਐਕਸ਼ਨ ਲਓ ਨਾ। ਤੁਸੀਂ ਗਰੀਬ ਆਦਮੀ, ਜੇ ਕੋਈ ਡਰਾਈਵਰ ਚਲਾ ਰਿਹਾ ਹੈ, ਦੇਖੋ ਜੇ ਮੈਂ ਬਾਈਕ ਚਲਾ ਰਿਹਾ, ਮੈਂ ਉੱਥੇ ਐਪਲੀਕੇਸ਼ਨ ਦੇ ਵਿੱਚ RC ਖੋਲੀ, ਉਹਨੇ ਮੇਰੀ RC ਐਕਸੈਪਟ ਕਰ ਲਈ ਨਿੱਜੀ ਵਾਹਨ ਦੀ, ਅਤੇ ਮੈਂ ਰਾਈਡ ਲਾਉਣ ਲੱਗ ਗਿਆ, ਉਹ 'ਚ ਮੇਰਾ ਕੀ ਕਸੂਰ ਹੈ? ਉਹਨੂੰ ਤਾਂ ਪਤਾ ਹੀ ਨਹੀਂ ਇਸ ਬਾਰੇ। ਜਿਹੜੀ ਐਪਲੀਕੇਸ਼ਨ ਦੇ ਵਿੱਚ ਵਾਈਟ ਪਲੇਟ ਚੱਲ ਰਹੀ ਹੈ, ਚਲੋ ਮੈਂ ਮੰਨ ਲੈਣਾ 100 'ਚ 1 ਚੱਲ ਰਹੀ ਸਮਝ ਆਉਂਦੀ ਹੈ, ਇੱਥੇ ਤਾਂ 100 ਚੋਂ 99 ਚੱਲ ਰਹੀਆਂ ਨੇ। ਰੈਪਿਡੋ ਕੰਪਨੀ ਇਲੀਗਲ ਕੰਪਨੀ ਰੈਪਿਡੋ ਨੇ ਜੀ, ਜਦੋਂ ਲਾਇਸੈਂਸ ਮਿਲਿਆ ਨਾ, ਉਹਨੇ ਇਹ ਲਿਖਿਆ ਕਿ 30,000 ਬਾਈਕਾਂ ਨੂੰ ਅਸੀਂ ਰੋਜ਼ਗਾਰ ਦੇ ਰਹੇ ਹਾਂ, ਬੰਦਿਆਂ ਨੂੰ ਸਵੈ ਰੋਜ਼ਗਾਰ ਦੇ ਰਹੇ ਹਾਂ, ਅਤੇ ਅਸੀਂ ਆਪਦਾ ਇਹ ਲਾਇਸੈਂਸ ਲੈ ਲਿਆ। ਹੁਣੇ ਪਿਛਲੇ 4 ਤਰੀਕ ਤੋਂ ਪਹਿਲਾਂ, ਇਸ ਮਹੀਨੇ ਦੀ 4 ਤਰੀਕ ਤੋਂ ਪਹਿਲਾਂ, ਉਹਨਾਂ ਦੇ ਪ੍ਰਧਾਨ, ਬਾਈਕ ਟੈਕਸੀ ਦੇ ਪ੍ਰਧਾਨ ਨੇ, ਐਸਟੀ ਡਿਪਾਰਟਮੈਂਟ ਦੇ ਇੱਕ ਸੀਨੀਅਰ ਅਧਿਕਾਰੀ ਜਿਹੜੇ ਚਲਾਨ ਕੱਟ ਰਹੇ ਸੀ ਵਾਈਟ ਪਲੇਟ 'ਤੇ, ਉਹਨਾਂ ਨੂੰ ਮੂੰਹ ਮੁੱਠੇ ਕਰਾਉਂਦੇ ਕਿਹਾ ਕਿ ਇਹ ਪੀਲੀ ਪਲੇਟ ਪਹਿਲੀ ਟੈਕਸੀ ਅਸੀਂ ਬਾਈਕ ਚੰਡੀਗੜ੍ਹ ਰਜਿਸਟਰਡ ਕਰਾਈ ਹੈ, ਅਤੇ ਇਹਦਾ ਮਤਲਬ ਜਿਹੜਾ 29,000-30,000 ਦਾ ਜਿਹੜਾ ਉਹਨਾਂ ਨੇ ਵੇਰਵਾ ਦਿੱਤਾ ਸੀ, 29,999 ਇਲੀਗਲੀ ਚੱਲ ਰਹੀ ਸੀ, ਉਹ ਅੱਜ ਵੀ ਚੱਲ ਰਹੀ ਹੈ। ਉਸ ਤੋਂ ਬਾਅਦ ਅੱਜ ਤਾਈਂ ਕੋਈ ਐਕਸ਼ਨ ਨਹੀਂ ਹੋਇਆ। 285 ਚਲਾਨ ਹੋਏ ਹੈ ਜੀ, 285 'ਚੋਂ 283 ਚਲਾਨ ਅਮਨਦੀਪ ਦੇ ਹੋਰ ਜਿਹੜੇ ਯੂਨੀਅਨ ਹੈਗੀ ਹੈ ਉਹਨਾਂ ਨੇ ਨਾਲ ਖੜ ਕੇ ਐਸਟੀ ਡਿਪਾਰਟਮੈਂਟ ਦੇ ਨਾਕਾ ਲਾ ਕੇ ਬਾਈਕਾਂ ਬੁੱਕ ਕਰਕੇ ਆਪ ਚਲਾਨ ਕਟਾਏ ਹੈ। ਉਹ 'ਚੋਂ 285 'ਚੋਂ ਵੀ 20 ਚਲਾਨ ਅੱਜ ਤਾਈਂ ਉਸ ਬਾਈਕ ਵਾਲਿਆਂ ਨੇ ਭਰੇ ਆ, ਬਾਕੀ ਨੇ ਕਿਸੇ ਨੇ ਭਰੇ ਨਹੀਂ। ਜਿਹੜੇ 20 ਛੁਡਾਏ ਆ ਉਹ ਵੀ ਲੋਕ ਅਦਾਲਤ 'ਚੋਂ ਫ੍ਰੀ ਛੁਡਾ ਲਏ ਉਹਨਾਂ ਨੇ, ਅਤੇ ਫਿਰ ਫਾਇਦਾ ਨਹੀਂ ਹੋਇਆ ਅਤੇ ਕੰਪਨੀ ਦਾ ਕੋਈ ਐਕਸ਼ਨ ਨਹੀਂ। ਅਸੀਂ ਹੁਣ ਪ੍ਰਸ਼ਾਸਨ ਨੂੰ ਮਿਲ ਕੇ ਆਏ, ਅਸੀਂ ਕਿਹਾ ਜੀ ਆਹ ਨੋਟੀਫਿਕੇਸ਼ਨ ਹੈ ਦਿੱਲੀ ਸਰਕਾਰ ਦਾ, ਉਹਨਾਂ ਨੇ ਕਿਹਾ ਸੀ 5,000 ਦਾ ਚਲਾਨ ਅਤੇ ਲਾਇਸੈਂਸ 3 ਮਹੀਨੇ ਦੀ ਸਸਪੈਂਡ ਜਿਹੜਾ ਚਲਾਊਗਾ, ਅਤੇ ਕੰਪਨੀ ਨੂੰ 1,00,000 ਰੁਪਏ ਦਾ ਜੁਰਮਾਨਾ ਜੇ ਫੜਿਆ ਗਿਆ ਕਿਸੇ ਵੀ ਐਪ 'ਤੇ। ਉਹਨਾਂ ਨੇ ਨੋਟਿਸ ਵੀ ਕੀਤਾ, ਉਹ ਹਾਈ ਕੋਰਟ 'ਚ ਚਲੇ ਗਏ ਉਸ ਨੋਟਿਸ ਅਗੇਂਸਟ, ਹਾਈ ਕੋਰਟ 'ਚੋਂ ਉਹ ਸੁਪਰੀਮ ਕੋਰਟ ਗੁੜੇ, ਸੁਪਰੀਮ ਕੋਰਟ ਤੋਂ ਬਾਈਕ ਟੈਕਸੀ ਬੰਦ ਹੋ ਗਈ, ਦਿੱਲੀ ਦਿੱਲੀ ਚਲਾਨ ਹੈ, ਕੱਲ੍ਹ ਵੀ ਚਲਾਨ ਹੋਏ ਸੀ, ਪਰਸੋਂ ਵੀ ਚਲਾਨ ਹੋ ਰਿਹਾ ਡੇਲੀ, ਪੰਜਾਬ ਚੰਡੀਗੜ੍ਹ 'ਚ ਨਹੀਂ, ਪੰਜਾਬ ਚੰਡੀਗੜ੍ਹ 'ਚ ਹੋ ਨਹੀਂ ਰਹੇ ਜੀ। ਹੁਣ ਇਹ 'ਚ ਸਰਕਾਰਾਂ, ਚਾਹੇ ਕਾਂਗਰਸ ਦੀ ਹੈ, ਚਾਹੇ ਆਮ ਆਦਮੀ ਪਾਰਟੀ ਦੀ ਹੈ, ਚਾਹੇ BJP ਦੀ ਹੈ ਜੀ, ਸਾਡਾ ਗਰੀਬ ਆਦਮੀ ਡਰਾਈਵਰ ਮਰ ਰਿਹਾ, ਜਿਹੜਾ ਦੇਸ਼ ਨੂੰ, ਦੇਸ਼ ਦੀ ਰੀੜ ਹੱਡੀ, ਦੇਸ਼ ਨੂੰ ਸਭ ਤੋਂ ਜ਼ਿਆਦਾ ਕਾਨੂੰਨ ਟੈਕਸ ਦੇ ਰਿਹਾ। ਦੇਖੋ ਜੀ, ਮੈਂ ਤੁਹਾਨੂੰ ਇੱਕ ਛੋਟੀ ਜੀ ਇਗਜ਼ਾਮਪਲ ਦੇ ਰਿਹਾ। ਜਿਹੜਾ ਮੇਨ ਹਾਈਵੇ ਦੇ ਉੱਤੇ ਕੋਈ ਘਰ ਹੈ, ਉਹਦੀ ਵੈਲਿਊ ਵੱਧ ਹੈ, ਜ਼ਮੀਨ ਹੈ ਉਹਦੀ ਵੈਲਿਊ ਵੱਧ ਹੈ, ਦੁਕਾਨ ਉਹਦੀ ਵੈਲਿਊ ਵੱਧ ਹੈ, ਜਿਹੜਾ ਆਹ ਡਰਾਈਵਰ ਹੈ ਜਿਹੜਾ ਪੀਲੀ ਪੇਟ ਲੈ ਕੇ ਸੜਕਾਂ ਦੇ ਉੱਤੇ ਉਸੇ ਹਾਈਵੇ 'ਤੇ ਚੱਲ ਰਿਹਾ, ਉਹਦੀ ਵੈਲਿਊ 0 ਹੈ, ਨਾ ਇਹਦਾ ਇੰਸ਼ੋਰੈਂਸ ਹੈ, ਨਾ ਇਹਦਾ ਕੋਈ ਜਿਹੜਾ ਇਹਦੇ 'ਚ ਕਸਟਮਰ ਬੈਠ ਰਿਹਾ ਓਲਾ ਉਬਰ 'ਤੇ, ਨਾ ਉਹਦੀ ਕੋਈ ਵੈਰੀਫਿਕੇਸ਼ਨ, ਸਾਡੀ ਵੈਰੀਫਿਕੇਸ਼ਨ ਹੈਗੀ ਹੈ, ਉਹਨਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ। ਕੱਲ੍ਹ ਵੀ ਇੱਕ ਗੱਡੀ ਖੋਲੀ ਜੀ ਇਨ ਡਰਾਈਵਰ ਕੰਪਨੀ ਤੋਂ, ਅਗਲੇ ਨੇ ਸਵਾਰੀ ਚੱਕੀ ਇੰਡਸਟਰੀ ਏਰੀਆ 'ਚੋਂ, ਚੱਪੜ ਚਿੜੀ ਜਾ ਕੇ ਉਹ ਤੋਂ ਗੱਡੀ ਖੋ ਕੇ ਭੱਜ ਗਏ ਜੀ। ਉਹ ਕਿੱਥੇ ਜਾਵੇ? ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਕੁਛ ਨਹੀਂ, ਕੰਪਨੀ ਨੇ ਕੋਈ ਇਨਸਾਫ਼ ਨਹੀਂ। ਐਗਰੀਗੇਟਰ ਲਾਇਸੈਂਸ ਦਿੱਤਾ, ਉਹਦੇ 'ਚ ਲਿਖਿਆ ਸੀ 5,00,000 ਦਾ ਮੈਡੀਕਲ ਇੰਸ਼ੋਰੈਂਸ ਹੋਣਾ ਚਾਹੀਦਾ ਡਰਾਈਵਰ ਦਾ। 2018 ਤੋਂ ਲਾਇਸੈਂਸ ਦਿੱਤਾ ਜੀ ਸਰਕਾਰ ਨੇ ਚੰਡੀਗੜ੍ਹ ਨੇ, ਅਤੇ ਅੱਜ 24 ਚੱਲ ਰਿਹਾ ਜੀ। ਮੈਨੂੰ ਇੱਕ ਵੀ ਡਰਾਈਵਰ ਦਾ ਇੰਸ਼ੋਰੈਂਸ ਦਿਖਾ ਦਿੰਦੇ, ਚਾਹੇ ਉਹ ਐਕਸੀਡੈਂਟਲ ਹੈ, ਚਾਹੇ ਉਹ ਮੈਡੀਕਲ ਹੈ, ਉਹਦੇ 'ਚ ਲਿਖਿਆ ਮੈਡੀਕਲ ਇੰਸ਼ੋਰੈਂਸ 5,00,000 ਦਾ, ਐਕਸੀਡੈਂਟਲ ਨਹੀਂ ਲਿਖਿਆ, 5,00,000 ਦਾ ਮੈਡੀਕਲ ਇੰਸ਼ੋਰੈਂਸ ਲਿਖਿਆ, ਔਰ 10,00,000 ਦਾ ਟਰਮ ਇੰਸ਼ੋਰੈਂਸ ਲਿਖਿਆ ਕਿ ਬਾਈ ਚਾਂਸ ਉਹਦੀ ਡੈਥ ਹੋ ਜਾਂਦੀ ਹੈ ਤਾਂ। ਅਤੇ ਉਹ ਕਿੱਥੇ ਹੈ? ਕੰਪਨੀ ਦਫ਼ਤਰ, ਕਾਨੂੰਨ ਦਫ਼ਤਰ ਕਿੱਥੇ ਹੈ?
ਉਹਨਾਂ ਦੇ ਕਸਟਮਰ ਕੇਅਰ 'ਤੇ ਕਾਲ ਹੀ ਨਹੀਂ ਮਿਲਦੀ 8-8 ਘੰਟੇ, ਜੇ ਸਾਨੂੰ ਕੋਈ ਦਿੱਕਤ ਹੋ ਜਾਵੇ, ਮੰਨ ਲਓ ਤੁਸੀਂ ਸਵਾਰੀ ਬਣੇ ਜੀ, ਤੁਸੀਂ ਸਾਡੇ ਨਾਲ ਬਹਿਸ ਕਰਕੇ ਉਤਰ ਗਏ, ਤੁਸੀਂ ਕੰਪਨੀ ਨੂੰ ਕੰਪਲੇਂਟ ਕਰਤੀ ਜੀ, ਮੇਰੇ ਤੋਂ ਤਾਂ ਐਕਸਟਰਾ ਪੈਸੇ ਮੰਗ ਰਿਹਾ ਕਸਟਮਰ, ਉਹ ਸਾਨੂੰ ਫੋਨ ਹੀ ਨਹੀਂ ਕਰਦੇ, ਸਾਡੀ ਆਈ ਡੀ ਬੰਦ ਕਰ ਦਿੰਦੇ ਆ, ਕਸਟਮਰ ਨੇ ਸਾਡੇ ਨਾਲ ਬਦਤਮੀਜੀ ਕੀਤੀ, ਅਸੀਂ ਕਸਟਮਰ ਕੇਅਰ 'ਤੇ ਕਾਲ ਕਰਦੇ, ਸਾਡੀ ਗੱਲ ਹੀ ਨਹੀਂ ਸੁਣਦੇ ਉਹ, ਜਦੋਂ ਫੋਨ ਹੀ ਨਹੀਂ ਮਿਲਦਾ ਉਹਨਾਂ ਨੇ ਸਿਰਫ ਚੈਟ ਸ਼ੁਰੂ ਕਰਤੀ ਜੀ, ਟੈਕਸਟ ਮੈਸੇਜ ਕਰੋ, ਜਿਹੜਾ ਕੁਐਸਚਨ ਅਸੀਂ ਕਰਨਾ ਚਾਹੁੰਦੇ ਹਾਂ ਉਹ ਤਾਂ ਚਾਹੁੰਦੇ ਹੀ ਨਹੀਂ, ਤੇ ਫਿਰ ਗੱਲ ਕਿੱਥੇ ਹੋਣੀ ਹੈ। ਪ੍ਰਸ਼ਾਸਨ ਨੂੰ ਅਸੀਂ ਸਾਫ਼ ਕਹਿ ਰਹੇ ਹਾਂ ਕਿ ਜੀ ਬਾਈ ਟੈਕਸੀ, ਅਸੀਂ 12:30 ਤੱਕ ਗਵਰਨਰ ਸਾਹਿਬ ਨੂੰ ਇੱਕ ਰਿਕੁਐਸਟ ਕਰਦੇ ਹਾਂ ਵੀ ਪ੍ਰਸ਼ਾਸਨ ਦੇ ਸੀਨੀਅਰ ਜਿਹੜੇ ਸਾਡੇ ਦੇਸ਼ ਦੇ ਇੱਥੋਂ ਚੰਡੀਗੜ੍ਹ ਦੇ ਪ੍ਰਸ਼ਾਸਕ ਨੇ, ਉਹ ਆਉਣ, ਸਾਡੀ ਗੱਲ ਸੁਣਨ, ਅਸੀਂ ਮੈਰੈਂਡਮ ਉਹਨਾਂ ਨੂੰ ਦੇਣ ਨੂੰ ਤਿਆਰ ਹਾਂ, ਪਰ ਧਰਨਾ ਅਸੀਂ ਖਤਮ ਨਹੀਂ ਕਰਾਂਗੇ, ਸਾਨੂੰ ਲਿਖਤੀ ਰੂਪ 'ਚ ਸਵੇਰੇ ਬਾਈਕ ਟੈਕਸੀ ਬੰਦ ਚਾਹੀਦੀ ਹੈ, ਚੰਡੀਗੜ੍ਹ ਦੇ ਵਿੱਚ ਚਿੱਟੀ ਪਲੇਟ 1 ਵੀ ਬਾਈਕਸ ਨਹੀਂ ਚੱਲਣੀ ਚਾਹੀਦੀ। ਮੈਂ ਤਾਂ ਪੀਲੀ ਪਲੇਟ ਦੇ ਵੀ ਖਿਲਾਫ ਹਾਂ ਕਿਉਂਕਿ ਪੀਲੀ ਪਲੇਟ ਸਿਰਫ ਸਵੀਗੀ, ਜ਼ੋਮੈਟੋ, ਐਮਾਜ਼ੋਨ 'ਤੇ ਅਲਾਊਡ ਹੈ, ਉਹਨਾਂ 'ਤੇ ਵੀ ਕਾਰਵਾਈ ਕਰੋ ਜਿਹੜੇ ਸਵੀਗੀ ਜ਼ੋਮੈਟੋ 'ਤੇ ਕੰਮ ਕਰ ਰਹੇ ਨੇ, ਕਿਉਂਕਿ ਉਹ ਵੀ ਕਮਰਸ਼ਲ ਐਕਟੀਵਿਟੀ ਕਰ ਰਹੇ ਆ, ਉਹਨਾਂ ਦਾ ਕੰਮ ਨਹੀਂ ਹੈਗਾ ਇਹ, ਉਹ ਸਾਡੇ ਦੇਖੋ ਜੀ ਸਵੀਗੀ ਜ਼ੋਮੈਟੋ 'ਤੇ ਵੀ ਕੰਮ ਕਰ ਰਹੇ, ਰਾਤ ਨੂੰ 6-10 ਉਹ ਸਾਡੀਆਂ ਸਵਾਰੀਆਂ ਚੱਕ ਲਾ ਜਾਂਦੇ ਆ, ਸਵੇਰੇ ਵੀ ਅਤੇ ਸ਼ਾਮ ਨੂੰ, ਉਸ ਟਾਈਮ ਸਾਡਾ ਕੰਮ ਹੁੰਦਾ ਟੈਕਸੀ ਦਾ। ਤੁਸੀਂ ਕਿਸੇ ਦੀ ਐਪ ਖੋਲ ਲਓ, 2-2 ਘੰਟੇ ਐਪ 'ਤੇ ਕੋਈ ਸਵਾਰੀ ਨਹੀਂ ਪੈ ਰਹੀ, ਜੇ ਪੈ ਰਹੀ ਹੈ ਤਾਂ 20 ਰੁਪਏ ਦੀ, 40 ਰੁਪਏ ਦੀ, ਉਹ ਵੀ ਈ ਰਿਕਸ਼ੇ ਦੀ। ਈ ਰਿਕਸ਼ਾ ਜਿਹੜਾ ਹੈਗਾ ਉਹਦੀ ਕਿੱਥੇ ਹੈ ਵਰਦੀ, ਉਹਦਾ ਪਰਮਿਟ ਕਿੱਥੇ ਹੈ, ਉਹਨੂੰ ਨੈਸ਼ਨਲ ਹਾਈਵੇ 'ਤੇ ਚੜ੍ਹਨ ਦੀ ਪਰਮਿਸ਼ਨ ਹੀ ਨਹੀਂ, ਨਿਤਿਨ ਗਡਕਰੀ ਜੀ ਨੇ ਉਹਨਾਂ ਨੇ ਟਰਾਂਸਪੋਰਟ ਦੇ ਵਿੱਚ ਲਿਖਿਆ ਹੋਇਆ ਕਿ ਉਹ ਨੈਸ਼ਨਲ ਹਾਈਵੇ 'ਤੇ ਕੰਮ ਨਹੀਂ ਕਰ ਸਕਦੇ, ਉਹ ਕਿਉਂ ਚੱਲ ਰਿਹਾ, ਬੱਸ ਦੀ ਵਰਦੀ ਕਿੱਥੇ ਹੈ, ਟਰੱਕ ਦੀ ਵਰਦੀ ਕਿੱਥੇ ਹੈ, ਸਿਰਫ ਸਾਰੀ ਟੈਕਸੀ ਵਾਲਿਆਂ ਅਤੇ ਆਟੋ ਵਾਲਿਆਂ ਦੀ ਵਰਦੀ ਕਿਉਂ ਦਿਖ ਰਹੀ ਹੈ ਚੰਡੀਗੜ੍ਹ ਨੂੰ, ਅਤੇ ਇਹਨਾਂ ਦਾ ਕੋਈ ਰੂਲ ਔਰ ਰੈਗੂਲੇਸ਼ਨ ਕਿਉਂ ਨਹੀਂ ਹੈ, ਜਿਹੜੇ ਲਾਗੂ ਹੋਣ ਤਾਂ ਸਾਰਿਆਂ 'ਤੇ ਹੋਣ, ਨਿਆਏ ਹੋਣਾ ਤਾਂ ਸਾਰਿਆਂ 'ਤੇ ਕਰਨੀ, ਜੇ ਨਹੀਂ ਕਰਨਾ ਅਸੀਂ ਇਹ ਵੀ ਬੇਨਤੀ ਕਰ ਰਹੇ ਹਾਂ ਕਿ ਸਾਨੂੰ ਡਰੈਸ ਪਾਉਣ 'ਚ ਕੋਈ ਦਿੱਕਤ ਨਹੀਂ। ਹੁਣ ਆਹ ਬੰਦੇ ਨੇ ਡਰੈਸ ਪਾਈ ਹੈ, ਹੁਣ ਇਹਦੇ ਫੀਤੀ ਲੱਗੀ ਹੈ ਜੀ, ਇਹ ਕਹਿੰਦੇ ਜੀ ਆਹ ਫੀਤੀ ਨਹੀਂ ਲੱਗੀ, ਮੈਂ ਇਹ ਕਹਿੰਦਾ ਕਿ ਪ੍ਰਸ਼ਾਸਨ ਇਸ ਫੀਤੀ ਦੇ ਉੱਤੇ 2 ਸਾਲ ਡਰਾਈਵਰ ਚਲਾਉਣ ਤੋਂ ਬਾਅਦ ਇਹ 'ਤੇ ਕੋਈ ਸਟਾਰ ਲਾਊਗਾ, ਸਬ ਇੰਸਪੈਕਟਰ ਬਣਾਊਗਾ ਇਹਨੂੰ, ਜਾਂ 2-5 ਸਾਲ ਬਾਅਦ ਚਲਾਉਣ ਤੋਂ ਬਾਅਦ ਇਹਨੂੰ DSP ਬਣਾਊਗਾ, ਕੀ ਬਣਨਾ ਇਹ ਤਾਂ ਡਰਾਈਵਰ ਹੀ ਰਹਿਣਾ, ਜਿਹਦੀ ਆਹ ਫੀਤੀ ਨਹੀਂ ਹੈਗੀ ਇਹਦਾ ਚਲਾਨ ਕਿਉਂ ਕੱਟ ਰਹੇ ਗਰੀਬ ਦਾ, ਇਹ ਤਾਂ 500-700 ਰੁਪਏ ਕਮਾ ਰਿਹਾ, ਰੇਟ ਤੁਸੀਂ ਇਹਨੂੰ ਨਹੀਂ ਦੇ ਰਹੇ, ਇੰਸ਼ੋਰੈਂਸ ਇਹਨੂੰ ਨਹੀਂ ਦੇ ਰਹੇ, ਤੁਸੀਂ ਕੰਪਨੀਆਂ ਦੇ ਲੱਤ ਨੂੰ ਨਹੀਂ ਪਾ ਰਹੇ, ਵਾਈਡ ਪਲੇਟ ਗੱਡੀਆਂ ਉੱਥੇ ਚਲਵਾ ਰਹੇ ਹੋ, ਬਲਾ ਬਲਾ 'ਤੇ ਤੁਸੀਂ ਚਲਵਾ ਰਹੇ ਹੋ, ਟ੍ਰਿਬਿਊਨ ਚੌਂਕ 'ਤੇ ਪੰਡਰ ਦੇ ਸਟੈਂਡ ਤੋਂ ਗੱਡੀਆਂ ਚੱਕੇ ਜਾ ਰਹੀਆਂ, 50 ਵਾਰੀ ਬੋਲਤਾ ਤੁਹਾਡੇ ਨੈਸ਼ਨਲ ਮੀਡੀਆ 'ਤੇ ਬੋਲ ਰਿਹਾ, ਕਿਉਂ ਨਹੀਂ ਕਾਰਵਾਈ ਹੋ ਰਹੀ, 500 ਦੀ ਸਵਾਰੀ ਚੱਕ ਕੇ ਲੈ ਕੇ ਜਾ ਰਿਹਾ, ਉਹ ਹਰਿਆਣਾ ਰੋਡਵੇਜ਼ ਦੀ ਵੀ ਸਵਾਰੀ ਚੱਕ ਕੇ ਲੈ ਕੇ, ਚਲੋ ਮੰਨ ਲਓ ਸਾਡੀ ਆਟੋ ਵਾਲੇ ਦੀ ਸਵਾਰੀ ਨਹੀਂ, ਕੈਬ ਵਾਲੇ ਦੀ ਸਵਾਰੀ ਨਹੀਂ, ਬੱਸ ਦੀ ਸਵਾਰੀ ਤਾਂ ਹੈ ਨਾ, ਉਹ 500 ਦੀ ਸਵਾਰੀ ਉਹ ਆਵਾਜ਼ ਮਾਰ ਕੇ ਤੁਹਾਡੇ ਸਟੈਂਡ ਤੋਂ ਜਿੱਥੇ ਬੱਸ ਸਟਾਪ ਬਣਿਆ ਉੱਥੋਂ ਆਵਾਜ਼ ਮਾਰ ਕੇ ਲੈ ਜਾਂਦਾ, ਤੇ ਕਾਰਵਾਈ ਕਿਉਂ ਨਹੀਂ ਹੋ ਰਹੀ, ਕਿੱਥੇ ਬੈਠਾ ਪ੍ਰਸ਼ਾਸਨ, ਚਾਹੇ ਉਹ ਚੰਡੀਗੜ੍ਹ ਟਰਾਂਸਪੋਰਟ ਹੈ, CTU ਹੈ, ਚਾਹੇ ਹਰਿਆਣਾ ਰੋਡਵੇਜ਼ ਹੈ, ਚਾਹੇ ਹਿਮਾਚਲ ਰੋਡਵੇਜ਼ ਹੈ, ਕਿਉਂ ਨਹੀਂ ਕਾਰਵਾਈ ਕਰ ਰਹੇ ਉਹਦੇ 'ਤੇ, ਕਿਉਂ ਨਹੀਂ ਕਰ ਰਹੇ, ਟੈਕਸ ਤਾਂ ਦੇ ਰਹੇ ਨਾ ਸਰਕਾਰ ਨੂੰ, ਅਤੇ ਸਰਕਾਰ ਦੇ ਰੈਵਨਿਊ ਦੀ ਚੋਰੀ ਸਟੇਟ ਟਰਾਂਸਪੋਰਟ ਕਮਿਸ਼ਨ ਕਿਉਂ ਲਾਏ ਹੈ, ਜਦੋਂ ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰਨੀ, ਰੈਵਨਿਊ ਦਾ ਲੌਸ ਹੋਣਾ ਹੀ ਹੋਣਾ, ਤੁਸੀਂ ਪੰਜਾਬ ਅਤੇ ਹਰਿਆਣਾ ਓਲਾ ਉਬਰ ਨੂੰ ਲਾਇਸੈਂਸ ਕਿਉਂ ਨਹੀਂ ਦਿੰਦੇ, ਐਗਰੀਗੇਟਰ ਪਾਲਿਸੀ ਲਾਗੂ ਕਿਉਂ ਨਹੀਂ ਕਰਦੇ, ਜਿਹੜੀ ਪਾਲਿਸੀ ਲਾਗੂ ਕਰੋ, ਸਾਰੇ ਥਾਂ 'ਤੇ ਇੱਕ ਕਾਨੂੰਨ ਬਣੇ, ਇੱਥੇ ਕਾਨੂੰਨ ਹੈ ਲਾਗੂ ਹੈ ਚੰਡੀਗੜ੍ਹ, ਪੰਜਾਬ 'ਚ ਹੈ ਨਹੀਂ, ਹਰਿਆਣੇ ਹੈ ਨਹੀਂ, ਅਤੇ ਉੱਥੇ ਕਾਰਵਾਈ ਨਹੀਂ ਹੋ ਰਹੀ, ਉੱਥੇ ਵੀ ਤਾਂ ਚੱਲ ਰਹੀ ਹੈ, ਬਾਈਕ ਚੱਲ ਰਹੀ ਹੈ, ਪਰ ਉਹ ਕਹਿ ਰਹੇ ਅਸੀਂ ਕਾਨੂੰਨ ਹੀ ਨਹੀਂ ਬਣਾਇਆ, ਜਿੱਥੇ ਬਣਾਇਆ ਉੱਥੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਉੱਥੇ ਸੁਣਵਾਈ ਨਹੀਂ ਹੋ ਰਹੀ, ਅਸੀਂ ਅੱਜ ਸਿਰਫ ਬਾਈਕ ਟੈਕਸੀ ਦੀ ਗੱਲ ਮੇਨ ਕਹਿ ਰਹੇ ਹਾਂ ਜੀ, ਜਿਹੜਾ ਸਾਡਾ ਕਰਨਾਟਕ ਸਰਕਾਰ ਨੇ 25 ਰੁਪਏ ਜਿਹੜੀ ਸਰਟੀਫਾਈਡ ਕਰ ਰਹੇ ਹਾਂ, ਕਰਨਾਟਕ ਸਰਕਾਰ ਨੇ ਲਾਗੂ ਕਰਤਾ, ਪਹਿਲੇ 3 ਕਿਲੋਮੀਟਰ ਦਾ 100 ਰੁਪਇਆ, ਅਗਲੇ ਕਿਲੋਮੀਟਰ ਦਾ 25 ਰੁਪਏ, 10 ਲੱਖ ਦੀ ਗੱਡੀ ਤੱਕ ਦਾ ਇੱਥਾ, 15 ਲੱਖ ਦੀ ਗੱਡੀ ਤੋਂ ਬਾਅਦ 28 ਰੁਪਏ, ਅਤੇ 130 ਰੁਪਏ ਪਹਿਲੇ 4 ਕਿਲੋਮੀਟਰ ਦਾ, ਉਹ ਰੂਲ ਔਰ ਰੈਗੂਲੇਸ਼ਨ ਇੱਥੇ ਲਾਗੂ ਕਰ ਦਿੱਤੇ ਜਾਣ, 5 ਲੱਖ ਦਾ ਮੈਡੀਕਲ ਇੰਸ਼ੋਰੈਂਸ ਮੇਰੇ ਡਰਾਈਵਰ ਦਾ ਹਰੇਕ ਦਾ ਹੋਣਾ ਚਾਹੀਦਾ, ਜੇ ਨਹੀਂ ਹੋਊਗਾ ਅਸੀਂ ਕੋਰਟ ਵੀ ਜਾਵਾਂਗੇ ਉਸ ਗੱਲ ਲਈ, ਪਰ ਜਿਹੜਾ ਰੇਟ ਨਿਰਧਾਰਤ DC ਨੇ ਕਰਨਾ ਔਰ ਕੋਰਟ ਨੇ ਨਹੀਂ ਕਰਨਾ, ਉਹ STA ਡਿਪਾਰਟਮੈਂਟ ਅਤੇ DC ਸਾਹਿਬ ਕਰਨ। ਦੂਸਰੀ ਗੱਲ ਇਹ ਹੈਗੀ ਹੈ ਜੀ, ਬਾਈਕ ਟੈਕਸੀ ਪੂਰਨ ਤੌਰ 'ਤੇ ਇਲੀਗਲ ਹੈਗੀ ਹੈ, ਈ ਰਿਕਸ਼ਾ ਬਿਲਕੁਲ ਨੈਸ਼ਨਲ ਹਾਈਵੇ 'ਤੇ ਚੱਲਣ ਜੋਗਾ ਨਹੀਂ ਹੈਗਾ, ਸੈਕਟਰ ਵਾਈਜ਼ ਚੱਲ ਸਕਦਾ, ਉਹ ਰਿਕਸ਼ਾ ਉਹਦੀ 20 ਰੁਪਏ ਦੀ ਸਵਾਰੀ, ਰਿਕਸ਼ੇ ਸੈਕਟਰ ਦੀ ਮਾਰਕੀਟ ਤੱਕ ਜਾਂ ਕਿਤੇ ਕੋਈ ਸਸਪੈਂਸਰੀ ਅੰਦਰ ਬਣੀ ਉਹਦੇ ਤੱਕ ਚੱਲੇ, ਉਹ ਇਹ ਨਹੀਂ 19 ਤੋਂ ਚੱਕਿਆ ਤਾਂ ਜੀਰਕਪੁਰ ਪਹੁੰਚੇ, ਉਹਦੇ ਨਾਲ ਤਾਂ ਸਾਡੀ ਸਵਾਰੀ ਜਾ ਰਹੀ ਹੈ, ਫਿਰ ਸਾਨੂੰ ਪੀਲੀ ਪਲੇਟਾਂ ਕਿਉਂ ਦਿੱਤੀਆਂ, ਸਾਡੇ ਲਾਇਸੈਂਸ, ਸਾਡੀਆਂ ਕਮਰਸ਼ਲ ਪਲੇਟਾਂ, ਜਿਹੜੇ ਸਾਡੇ ਟੈਕਸ ਲੱਗੇ, ਸਾਡੀਆਂ ਕਿਸ਼ਤਾਂ,
ਵਾਪਸ ਕਰਾ ਕੇ ਸਾਨੂੰ ਪੀਲੀਭੀਤ ਲਵਾ ਦਿਓ, ਅਸੀਂ ਵੀ ਚਲਾ ਲੈਂਦੇ ਹਾਂ। ਧੰਨਵਾਦ ਜੀ। ਤਾਂ ਤਸਵੀਰਾਂ ਇੱਕ ਵਾਰ ਦਿਖਾ ਦਿਓ ਜੀ ਜਰਾ। ਇਹ ਸੈਕਟਰ 17 ਦੇ ਵਿੱਚ ਇਹ ਧਰਨਾ ਪ੍ਰਦਰਸ਼ਨ ਜਿਹੜਾ ਚੱਲ ਰਿਹਾ, ਜਿਹੜਾ ਕਿ ਟ੍ਰਾਈ ਸਿਟੀ ਦੇ ਤਮਾਮ ਜਿਹੜੇ ਆਟੋ ਹੈਗੇ ਆ, ਟੈਕਸੀ ਜਾਂ ਫਿਰ ਬਾਈਕ ਜਿਹੜੇ ਚੱਲ ਰਹੇ ਨੇ, ਇਹਨਾਂ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਅਤੇ ਮੰਗਾਂ ਜਿਹੜੀਆਂ ਉਹ ਸੰਪੂਰਨ ਤੌਰ 'ਤੇ ਜਿਹੜੇ ਪ੍ਰਧਾਨ ਨੇ ਇਹਨਾਂ ਦੇ ਉਹਨਾਂ ਵੱਲੋਂ ਦੱਸ ਦਿੱਤੀਆਂ ਗਈਆਂ, ਅਤੇ ਕੁਛ ਹੀ ਸਮੇਂ ਦੇ ਵਿੱਚ ਗਵਰਨਰ ਹਾਊਸ ਦਾ ਘਿਰਾਵ ਵੀ ਕੀਤਾ ਜਾਏਗਾ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਦਵਿੰਦਰ ਮੀਤ, PTC ਨਿਊਜ਼, ਚੰਡੀਗੜ੍ਹ।